जिहड़ियां भी खुशहाल सभ्यता होईयां ने इतिहास वह पाणियां दे स्रोतां दे आले दुआले होईयां झोने की तकनीक की वजह करके जिहड़ा पाणी आ उह हुण पंजाब दे विच जिहड़ा उपर वाला सब तो उपर वाला पत्तण सीगा उह तां बिल्कुल ही खत्म हो गया होया दूजा पत्तण है जिहड़ा उह बहुत सारे जिले खत्म हो गया होया कुछ जिले खत्म होण वाला पंजाब दे विच भी जे तुसीं मींह दा देखो डाटा तो पिछले 20 साल दे विच पंजाब दे विच मींह लगातार घट रहा इस वक्त राजस्थान दे नाल आले ब्रैकट दे विच आ गए जिथे इंडिया दे विच सब तो घट बारिश तो पंजाब दे विच जदों अमरीकन मॉडल लागू होया उदों खेती की घनता 140% सी जी किसी पोलीटिकल स्ट्रगल किसी चीज़ की लोड़ नहीं सिर्फ अपनी बिरती बदलन की लोड़ है किन्ने होर विरासती रुख है जिन्हां दी असीं फेसबुक पर पोस्टा पा के कहने रहने कि पंजाब चाह हुंदा सीगा ओह हुंदा सीगा ओह पोस्टा पाण दे नाल तां रिवाइव हो नहीं जाणा बिल्कुल ठीक बदले सानूं एफर्ट करना पैणा वैसट दे विच सरबत दे भले का मतलब हैगा कि सारे मनुखां दे भले जी साढ़े विच सरबत कुदरत की हरेक होंद आ एनजेड पंजाबी न्यूज़ से तुहाडा स्वागत है मैं गुरशमशीर सिंह पंजाब दरियावां दी धरती मन्निया जांदा वातावरण नूं लैके गुरबाणी दे विच बहुत ताकीदां कीतियां गईयां ने पर पंजाब दे विच एक वातावरण दा संकट पाणी दा संकट बहुत पिछले 5-7 दहाकियां तों बहुत ज़्यादा गहराया है आर्थिक माहर वातावरण माहर इस बारे बार बार आगाही करते रहे ने ते खेतीबाड़ी यूनिवर्सिटियां दे माहरां दे वल्लों भी बहुत सारियां कोशिशां बहुत सारे जिहड़े बदलवें प्लान ने उह दित्ते गए ने पर फिर भी जिहड़ा पंजाब दा वातावरण क्राइसिस है जिहड़ा पंजाब दा पाणी दा संकट है वह ज्यों दा त्यों बनिया होया ते इस दे विच जिहड़ा पंजाब दा फसली चक्कर है कणक ते झोने दा उस नूं बुनियादी वजह मन्निया जांदा है खास तौर ते झोने नूं तां इस दे विच बहुत सारियां कोशिशां कीतियां गईयां ने फसली विभिन्नता करन वास्ते पर उस दे बावजूद भी ये सफल नहीं हो सकिया इन्हां नूं बूर नहीं पिया इन्हां जिहड़े योजनावां नूं इन्हां तजवीज़ां नूं इहदे पिछे बहुत सारे कारण ने वो क्यों नहीं हो सकिया पर इनिशिएटिव भी लगातार बंद नहीं होए हैगे तां इस किस्म दा होर एक उद्यम जिहड़ा हैगा आ वह पंजाब वातावरण केंद्र वल्लों कीता गया ते एक नवी मुहिम की शुरुआत जिहड़ी आ उहनां दे वल्लों जागरूकता मुहिम की शुरुआत जिहड़ी आ ਉਹ ਕੀਤੀ ਜਾ ਰਹੀ ਹੈ ਅਤੇ ਸਾਡੇ ਨਾਲ ਉਹਨਾਂ ਦੇ ਨੁਮਾਇੰਦੇ ਨੇ ਭਾਈ ਮਨਧੀਰ ਸਿੰਘ ਜੀ ਉਹਨਾਂ ਤੋਂ ਆਪਾਂ ਜਾਣਾਂਗੇ ਕਿ ਉਹਨਾਂ ਦੀ ਇਸ ਮਨੋਰਥ ਜਿਹੜੀ ਮੁਹਿੰਮ ਆ ਉਹਦਾ ਕੀ ਮਨੋਰਥ ਹੈ ਕਿਸ ਪਾਸੇ ਨੂੰ ਉਹ ਇਸ ਨੂੰ ਲਿਜਾਣਾ ਚਾਹੁੰਦੇ ਨੇ ਕੀ ਉਹਨਾਂ ਦੀਆਂ ਤਜਵੀਜ਼ਾਂ ਨੇ ਅਤੇ ਕੀ ਉਹ ਪੰਜਾਬ ਦੇ ਪਾਣੀ ਦੇ ਅਤੇ ਪੰਜਾਬ ਦੇ ਵਾਤਾਵਰਨ ਦੇ ਸੰਕਟ ਦਾ ਜਿਹੜਾ ਹੱਲ ਹੈ ਉਹ ਤਜਵੀਜ਼ ਦੇ ਵਾਹਿਗੁਰੂ ਖਾਲਸਾ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਇਸ ਸੰਕਟ ਬਾਰੇ ਇਸ ਜੋ ਵੀ ਪਿਛਲੇ ਸਮਿਆਂ ਦੇ ਵਿੱਚ ਬਹੁਤ ਬੀਤੇ ਸਮੇਂ ਤੋਂ ਵਾਤਾਵਰਨ ਦਾ ਹੋਵੇ ਚਾਹੇ ਪਾਣੀ ਦਾ ਸੰਕਟ ਹੈ ਬਹੁਤ ਸਾਰੀਆਂ ਯੋਜਨਾਵਾਂ ਬਹੁਤ ਸਾਰੀਆਂ ਅਗਾਈਆਂ ਹੁੰਦੀਆਂ ਰਹੀਆਂ ਨੇ ਤਾਂ ਇਸ ਸਥਿਤੀ ਦੇ ਵਿੱਚ ਹੁਣ ਤੁਸੀਂ ਕੀ ਇਹਦੇ ਵਿੱਚੋਂ ਨਵਾਂ ਜਿਹੜਾ ਤਜਵੀਜ਼ ਰਹੇ ਹੋ ਦੇਖੋ ਇੱਕ ਤਾਂ ਜਦੋਂ ਅਸੀਂ ਇਹ ਪਾਣੀ ਦੇ ਸੰਕਟ ਦੀ ਗੱਲ ਕਰਦੇ ਹਾਂ ਉਹਦੇ ਜਿਹੜੀ ਜੜ੍ਹ ਹੈ ਉਹ ਜ਼ਰੂਰ ਸਾਨੂੰ ਸਮਝਣ ਦੀ ਲੋੜ ਹੈ ਜਾਂ ਉਹਦੀ ਗ੍ਰੈਵਿਟੀ ਕਿੰਨੀ ਸਮੱਸਿਆ ਗੰਭੀਰ ਕਿੰਨੀ ਹੋ ਗਈ ਉਹ ਜ਼ਰੂਰ ਸਮਝਣ ਦੀ ਉਦੋਂ ਪਹਿਲਾਂ ਲੋੜ ਹੈ ਜੀ ਮੈਂ ਸਮਝਣਾ ਕਿ ਜਿਹੜੀਆਂ ਵੀ ਖੁਸ਼ਹਾਲ ਸੱਭਿਅਤਾ ਹੋਈਆਂ ਨੇ ਇਤਿਹਾਸ ਉਹ ਪਾਣੀਆਂ ਦੇ ਸਰੋਤਾਂ ਦੇ ਆਲੇ ਦੁਆਲੇ ਹੋਈਆਂ ਇਸੇ ਤਰ੍ਹਾਂ ਪੰਜਾਬ ਦੀ ਸੱਭਿਅਤਾ ਵੀ ਉਹਨਾਂ 'ਚੋਂ ਇੱਕ ਹੈ ਪਰ ਆਪਣੇ ਪਾਣੀ ਦੇ ਜਿਹੜੇ ਵੱਖਰੇ ਵੱਖਰੇ ਦੁਨੀਆ ਦੇ ਵਿੱਚ ਜਿਹੜੇ ਸਰੋਤ ਹੈ ਵੱਖਰੇ ਵੱਖਰੇ ਰੂਪ ਦੇ ਵਿੱਚ ਕੁਦਰਤ ਨੇ ਬਖਸ਼ਿਸ਼ ਜੀ ਕਿਤੇ ਪਾਣੀ ਦਰਿਆਵਾਂ ਦੇ ਰੂਪ 'ਚ ਹੈ ਕਿਤੇ ਪਾਣੀ ਝੀਲਾਂ ਦੇ ਰੂਪ ਦੇ ਵਿੱਚ ਹੈ ਜਿੱਦਾਂ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਹੈ ਕਿਤੇ ਪਾਣੀ ਜ਼ਮੀਨ ਦੋਜ਼ ਹੈ ਕਿਤੇ ਪਾਣੀ ਬਰਸਾਤੀ ਨਾਲਿਆਂ ਦੇ ਰੂਪ 'ਚ ਅਵੇਲੇਬਲ ਹੈ ਕਿਤੇ ਪਾਣੀ ਜਿਹੜੇ ਉਹ ਗਲੇਸ਼ੀਅਰਾਂ ਦੇ ਰੂਪ ਦੇ ਵਿੱਚ ਹੈਗਾ ਪਰ ਪੰਜਾਬ ਐਸੀ ਧਰਤੀ ਆ ਵੀ ਜਿੱਥੇ ਹਰੇਕ ਰੂਪ ਦੇ ਵਿੱਚ ਪਾਣੀ ਅਵੇਲੇਬਲ ਸੀਗਾ ਇੱਥੇ ਗਲੇਸ਼ੀਅਰ ਤੋਂ ਜਿਹੜੇ ਪਿਘਲ ਕੇ ਆਉਂਦੇ ਦਰਿਆ ਉਹਨਾਂ ਦੇ ਰੂਪ ਦੇ ਵਿੱਚ ਇੱਥੇ ਦਰਿਆ ਸੀਗੇ ਜਿੱਦਾਂ ਹੁਣ ਆਪਾਂ ਸਤਲੁਜ ਦਰਿਆ ਦੇ ਕੰਢੇ ਬੈਠੇ ਹਾਂ ਇੱਥੇ ਜਿਹੜੀਆਂ ਨਦੀਆਂ ਸੀਗੀਆਂ ਬਰਸਾਤ ਦੇ ਨਾਲ ਚੱਲਣ ਵਾਲੀਆਂ ਜਾਂ ਖੱਡਾਂ ਸੀਗੀਆਂ ਉਹਨਾਂ ਦੇ ਰੂਪ ਦੇ ਵਿੱਚ ਵੀ ਪਾਣੀ ਸੀਗਾ ਇੱਥੇ ਜ਼ਮੀਨਦੋਜ਼ ਪਾਣੀ ਵੀ ਹੈ ਇੱਥੇ ਪਾਣੀ ਦੀਆਂ ਢਾਬਾਂ ਬਣਦੀਆਂ ਸੀਗੀਆਂ ਕੁਦਰਤੀ ਤੌਰ ਦੇ ਉੱਤੇ ਜਿਹੜੇ ਮਿੱਥੇ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਸੀਗਾ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਿਸਟਮ ਹੈ ਪਾਣੀ ਦਾ ਹੈ ਨਾ ਝੀਲਾਂ ਦਾ ਛੋਟੀਆਂ ਦਾ ਸੋ ਇੱਥੇ ਹਰੇਕ ਤਰ੍ਹਾਂ ਦੇ ਜਿਹੜੇ
स्रोत अवेलेबल सके पंजाब पानी के, पर जिस तरीके की वरतों हुई है या जिस तरीके की पोलिटिकल पॉलिसी रही है जी पानी की वरतों प्रति जी, उस पोलिटिकल पॉलिसी के चलद इतने हरेक तरह के जोड़े स्रोत है उन्होंने पानी की मकदार घट गई है जी। जेड़े साढ़े ग्लेशियर तो पिघल के आते दरिया से तीन ही वो अपन पता है कि वह जिस तरीके की मौसम की तब्दीली आ रही है प्रदूषण करके या होर कारण करके आलमी तपश बढ़ रही है वो करके सारे स्टडीज़ आ रही हैं कि 2050 तक जो आस पास कि जेडे हिमालियन ग्लेशियर है वो ख़त्म हो जाने हैं जा बहुत थोड़े रह जाने हैं। तो उस हालात के जेडे दरिया आ पंजाब के वो बरसाती दरिया रह जाने हैं, ये एक समस्या। दूजी समस्या ये है कि पंजाब दे विच जिहड़ियां कुदरती ढाबा जां छंभ सीगे जिथे मीह दे पानी इकट्ठे हुंदे सी जी, वो असी इस तरीके दे नाल पंजाब दी जिहड़ी धरती सीगी उहदी जिहड़ी लैंडस्केप सीगी उह पहलां कुदरत ने अपने हिसाब नाल बनाई सीगी, हुण असी वह खेती दी जां होर उद्योग दी जां अपनी डोमैसटिक जिहड़ी घरेलू वरतों करके उह बदल दित्ती आ। जिहड़ियां सड़कां कढ़ियां गईआं नवें हाईवे कढ़े आ खासकर जिहड़े सेंटर सरकार दे आ उन्हां करके वो जिहड़े पानी दे कुदरती बहा सीगे वो बंद कर दिते जिहदे करके ढाबा भी हुण खत्म हो गईआं जी। ते जिहड़ा जमीनदोज़ पानी सीगा वो पंजाब दे विच पहला 20 फुट 25 फुट दे आस पास मिल जांदा सीगा जी। वो असी जिस तरीके दा इंडियन गवर्नमेंट जां जिहड़ा इंटरनेशनल कैपिटलिज़म दी जिहड़ी एक्सटेंशन इंडिया च हैगी आ उस खेती के तहत जिहड़ी असी खेती की जिहड़ी सिर्फ प्रॉफिट दे लई की जाती है उस खेती दे मॉडल दे चलदे आ अमेरिकन मॉडल दे चलदे आ असी खासकर जिहड़ी झोने की फसल सीगी झोने की फसल दे विच वी जिस तकनीक दे नाल असी कद्दू करके जिहड़ा आपां झोना करदे आ उस झोने की तकनीक की वजह करके जिहड़ा पानी आ उह हुण पंजाब दे विच जिहड़ा उपर वाला सब तो उपर वाला पत्तण सीगा वह तो बिल्कुल ही खत्म हो गया होया, दूजा पत्तण है जिहड़ा वह बहुत सारे जिले खत्म हो गया होया कुछ जिले खत्म होने वाला, तीजे पत्तण दे विच हुण चल रहा पंजाब बहुत ही जगह पानी। तो जिहड़ा पानी दे बारे इंडियन गवर्नमेंट का आपका डाटा वो ये मानता है कि 80% जिहड़े ब्लॉक हैगे आ रूरल डिवेलपमेंट ब्लॉक उन्होंने पानी जिहड़ा खतरे की हद तो थले चलिया गया पंजाब दे विच, तो 20% जिथे पानी वो सुरक्षित मानते हैं उन्होंने भी 10% तो वह ब्लॉक ने दक्षणी पंजाब दे जिन्हां दा पानी पहले ही खारा जिहड़ा वरत्या ही नहीं जा सकता मतलब कढ़िया ही नहीं जा रहा ठीक है, मतलब कुल मिला के 10% ब्लॉक होणगे जिथे पानी सुरक्षित है। सो इस करके स्थिति बहुत गंभीर है। उस तो अगली जिहड़ी इहदे नाल रलदी समस्या यह है कि जिहड़ा आखिरी स्रोत है सारी जगह जिस जगह ग्लेशियर वाले दरिया है नहीं जिस जगह झीलां नहीं हन जिस जगह जमीनदोज पानी है नहीं उत्थे फिर एक स्रोत एको एक स्रोत बल जाता वर्खा मीह का जी। तो पंजाब दे विच भी जे तुसी मीह का देखो डाटा तो पिछले 20 साल दे विच पंजाब दे विच मीह लगातार घट रहा जी। 2000 साल तो पहला पंजाब की जिहड़ी मीह पैण की सालाना औसत सीगी वह 600 mm तो उत्ते सीगी जी, हुण वह पिछले 20 साल जे तुसी औसत देखो वह 400 mm 425 mm के आस पास आ गई। सो असी इस वक्त राजस्थान दे नाल आले ब्रैक्ट दे विच आ गए जिथे इंडिया दे विच सब तो घट बारिश हो रही तो बारिश घट रही आ तां जमीनदोज पानी लगातार डूंगा हो रहा दरियावां दे विच पानी आलमी तपश करके घट रहा जिहड़ियां साडियां ढाबां सीगियां वह जिस तरीके दी सारी लैंडस्केप बदली उहदे करके असीं खत्म कर लईआं। तो ओवरऑल मतलब स्थिति गंभीर है, मतलब स्थिति बड़ी गंभीर है ठीक है। जिवें तुसीं दस्या कि बरसातां ते निर्भर हुंदा जिथे किते नहीं है दूजे स्रोत हुंदे, ते जे मैं थोड़ा थोनू पिछे लैके जाना चाहूँगा तो मैं जानना चाहूँगा कि जदों ये खेती का जिहड़ा पूंजीवादी नुमा मॉडल नहीं सी इंप्लीमेंट होया पंजाब दे विच तां ट्यूबवैल भी नहीं सीगे तां बहुता जिहड़ा खेती है वह कुदरती स्रोतों के सहारे ही हुंदी सी जमीनदोज पानी की वरतों उन्नी नहीं सी हुंदी तां उदों की फसलां जिहड़ियां सी वह पानी घट वालियां हुंदियां सी ते या बरसात ही ज़्यादा होंगी सी। उदों दो गल्लां सीगियां, एक गल ये सीगी कि उदों अजे असी कुदरत दे नाल बहुत सारी छेड़छाड़ नहीं की सी जी, क्योंकि उदों असी खेती जिहड़ी हैगी है जो असी अपनी विरसे दे तौर ते अपनी परंपरा दे जिस तरीके दे नाल जो सानू खेती दी लोड़ है उस हिसाब नाल असी साडे पुरखियां ने
ਪਿਛਲੀਆਂ ਕਈ ਪੀੜ੍ਹੀਆਂ ਤੋਂ ਖੇਤੀ ਜਿਹੜੀ ਉਹ ਡਿਵੈਲਪ ਕੀਤੀ ਸੀਗੀ। ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਉਹਨਾਂ ਨੇ ਫਿਰ ਜਿਹੜਾ ਉਹਨਾਂ ਦਾ ਵਪਾਰ ਜਾਂ ਉਹਨਾਂ ਦੀ ਪੂੰਜੀ ਦੀਆਂ ਜੋ ਲੋੜਾਂ ਨੇ ਉਹਦੇ ਹਿਸਾਬ ਨਾਲ ਜਦੋਂ ਉਹਨੇ ਖੇਤੀ ਡਿਵੈਲਪ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਇੱਕ ਬੁਨਿਆਦੀ ਚੇਂਜ ਲਿਆ ਕੇ ਆਉਂਦੀ ਕਿ ਜਿਸ ਖੇਤੀ ਦੇ ਨੂੰ ਅਸੀਂ ਪਵਿੱਤਰ ਕਿੱਤਾ ਮੰਨਦੇ ਸੀਗੇ, ਜਿਸ ਮਿੱਟੀ ਨੂੰ ਅਸੀਂ ਮਾਂ ਮੰਨਦੇ ਸੀਗੇ, ਜਿਸ ਪਾਣੀ ਨੂੰ ਅਸੀਂ ਪਿਤਾ ਮੰਨਦੇ ਸੀਗੇ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵਿਚਾਰ ਹੈ ਉਹਨਾਂ ਦੀ ਮਤ ਹੈ, ਉਹਦੀ ਬਜਾਏ ਅਸੀਂ ਉਹਨਾਂ ਨੂੰ ਪਦਾਰਥ ਮੰਨਣ ਲੱਗ ਗਏ, ਪਦਾਰਥ ਹੀ ਭੋਗ ਉਹਦੇ ਜਿਹਦੇ ਵਿੱਚੋਂ ਅਸੀਂ ਕੋਈ ਮੁਨਾਫਾ ਲੈਣਾ। ਤਾਂ ਉਹਦੇ ਚੱਲਦੇ ਇਹ ਹੋਇਆ ਕਿ ਜਿਹੜਾ ਸਾਡਾ ਆਪਣਾ ਵਿਰਾਸਤੀ ਤਰੀਕਾ ਸੀਗਾ ਖੇਤੀ ਦਾ, ਉਦੋਂ ਇੱਕ ਤਾਂ ਇਹ ਸੀਗਾ ਕਿ ਸਾਰੀ ਪੰਜਾਬ ਦੀ ਜ਼ਮੀਨ ਦੇ ਉੱਤੇ ਕਲਟੀਵੇਸ਼ਨ ਹੁੰਦੀ ਹੀ ਨਹੀਂ ਸੀਗੀ। ਪੰਜਾਬ ਦੇ ਵਿੱਚ ਬਹੁਤ ਜਿਹੜੀਆਂ ਜੰਗਲੀ ਛੋਟੇ ਛੋਟੇ ਜਿਹੜੀਆਂ ਨਾ ਆਪਣਾ ਝਿੜੀਆਂ ਕਹਿੰਦੇ ਹਾਂ, ਜੰਗਲੀ ਰੱਖ ਕਹਿੰਦੇ ਹਾਂ, ਜਾਂ ਬੀੜਾਂ ਹੁੰਦੀਆਂ ਸੀਗੀਆਂ, ਹੁਣ ਤੁਸੀਂ ਕਿਤੇ ਕਿਤੇ ਦੇਖੋਗੇ ਕਿ ਕਿਤੇ 100-200 ਏਕੜ ਦੀਆਂ ਛੋਟੀਆਂ ਬੀੜਾਂ ਰਹਿ ਗਈਆਂ। ਤਾਂ ਜੰਗਲ, ਬੀੜਾਂ, ਰੱਖਾਂ, ਝਿੜੀਆਂ ਉਹ ਪੰਜਾਬ ਦੇ ਵਿੱਚ ਬਹੁਤ ਸਾਰੇ ਰਕਬੇ ਵਿੱਚ ਸੀਗੀਆਂ। ਪਹਿਲਾਂ ਤਾਂ ਇਹ ਸੀਗਾ ਵੀ ਖੇਤੀ ਨਹੀਂ ਸਾਰੀ ਜਗ੍ਹਾ ਹੁੰਦੀ ਸੀਗੀ। ਦੂਜੀ ਗੱਲ ਇਹ ਕਿ ਜਿੱਥੇ ਖੇਤੀ ਹੁੰਦੀ ਸੀਗੀ ਉੱਥੇ ਕਿਉਂਕਿ ਇਸ ਤਰੀਕੇ ਦੇ ਨਾਲ ਨਾ ਸੁਣਦੀ ਕਿ ਤੁਸੀਂ ਸਦਾ ਹੀ ਉਹ 'ਚ ਮੁਨਾਫਾ ਹੀ ਦੇਖਣਾ, ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਖੇਤੀ ਘਣਤਾ ਸੀਗੀ ਉਹ ਘੱਟ ਸੀਗੀ ਜੀ। ਖੇਤੀ ਘਣਤਾ ਦਾ ਮਤਲਬ ਕਿ ਖੇਤੀਬਾੜੀ ਮਹਿਕਮੇ ਦੇ ਹਿਸਾਬ ਦੇ ਨਾਲ ਜੋ ਦੁਨੀਆ ਦੇ ਵਿੱਚ ਪ੍ਰਚਲਿਤ ਹੈ ਉਹ ਇਹ ਹੈ ਕਿ ਜੇ ਤੁਸੀਂ ਇੱਕ ਸਾਲ ਦੇ ਵਿੱਚ ਇੱਕ ਖੇਤ 'ਚ ਇੱਕ ਫਸਲ ਬੀਜੋ ਉਹਨੂੰ 100% ਯੂਜ ਮੰਨਿਆ ਜਾਂਦਾ। ਇੱਕ ਤੋਂ ਵੱਧ ਫਸਲ ਗਿਣਦੇ ਹਾਂ ਤਾਂ ਉਹ ਫਿਰ ਉਸ ਹਿਸਾਬ ਨਾਲ ਪਰਸੈਂਟੇਜ ਵੱਧ ਜਾਂਦੀ। ਤਾਂ ਪੰਜਾਬ ਦੇ ਵਿੱਚ ਜਦੋਂ ਅਮਰੀਕਨ ਮਾਡਲ ਲਾਗੂ ਹੋਇਆ ਉਦੋਂ ਖੇਤੀ ਦੀ ਘਣਤਾ 140% ਸੀ ਜੀ। ਭਾਵ ਕਿ ਜੇ ਕਿਸੇ ਕਿਸਾਨ ਕੋਲ 10 ਖੇਤ ਹੈ ਤਾਂ ਉਹ ਆਪਣੇ 4 ਖੇਤਾਂ ਦੇ ਵਿੱਚ ਸਾਲ 'ਚ 2 ਫਸਲਾਂ ਬੀਜਦਾ ਸੀਗਾ, 6 ਖੇਤਾਂ 'ਚ ਸਾਲ 'ਚ ਇੱਕੋ ਹੀ ਫਸਲ ਬੀਜਦਾ ਸੀਗਾ। ਭਾਵ ਕਿ ਉਹ ਅੱਧੀ ਜ਼ਮੀਨ ਦੇ ਉੱਤੇ 2 ਫਸਲਾਂ ਅਤੇ ਅੱਧੀ 'ਤੇ 1 ਫਸਲ ਜੀ। ਇਸ ਵਾਰ ਇਹਨਾਂ 5 ਖੇਤਾਂ ਦੇ ਵਿੱਚ 2 ਫਸਲਾਂ ਦੂਜੀ ਵਾਰ ਬਦਲ ਕੇ ਦੂਜੇ 5 ਤੋਂ, ਇਸ ਕਰਕੇ ਇੱਕ ਤਾਂ ਦੂਜੀ ਗੱਲ ਘਣਤਾ ਘੱਟ ਸੀਗੀ। ਤੀਜੀ ਗੱਲ ਆ ਜਿਹੜੀ ਉਹ ਫਸਲਾਂ ਜਿਹੜੀਆਂ ਸੀਗੀਆਂ, ਕਿਉਂਕਿ ਉਹ ਪੁਰਾਣੇ ਬੀਜ ਜਿਹੜੇ ਸੀਗੇ ਉਹ ਸੀਗੇ ਜਿਹੜੇ ਕੁਦਰਤ ਨੇ ਆਪਣੇ ਆਪ ਡਿਵੈਲਪ ਕੀਤੇ ਸੀਗੇ, ਉਹਨਾਂ ਨੂੰ ਪਾਣੀ ਵੀ ਘੱਟ ਲੱਗਦਾ ਸੀਗਾ, ਪੈਸਟੀਸਾਈਡ, ਵੀਡੀਸਾਈਡ ਇਹ ਸਾਰੀਆਂ ਖਾਦਾਂ, ਰਸਾਇਣਿਕ ਖਾਦਾਂ ਵਗੈਰਾ ਨਹੀਂ ਸੀਗੀਆਂ, ਤਾਂ ਪਾਣੀ ਦੀ ਯੂਜ਼ ਘੱਟ ਸੀਗੀ। ਤੀਜੀ ਗੱਲ ਸੀਗੀ ਕਿ ਜਿਹੜੀ ਸਾਡੀ ਵਿਰਾਸਤੀ ਖੇਤੀ ਆ ਉਹਦੇ ਵਿੱਚ ਅਸੀਂ ਆਪ ਆਪਣੀ ਤਕਨੀਕ ਵਿਕਸਿਤ ਕੀਤੀ ਹੋਈ ਸੀਗੀ ਖੇਤਾਂ 'ਚ ਨਮੀ ਰੱਖਣ ਲਈ। ਅੱਛਾ। ਜਿਹੜੀ ਫਲੱਡ ਇਰੀਗੇਸ਼ਨ ਸੀਗੀ ਉਹ ਅੰਗਰੇਜ਼ਾਂ ਨੇ ਜਦੋਂ ਨਹਿਰੀ ਸਿਸਟਮ ਲਿਆਂਦਾ ਉਦੋਂ ਬਾਅਦ ਆਈ। ਉਦੋਂ ਪਹਿਲਾਂ ਜਿਹੜੇ ਸਾਡੇ ਖੂਹਾਂ ਦਾ ਪਾਣੀ ਸੀਗਾ ਜਾਂ ਮੀਂਹ ਦਾ ਪਾਣੀ ਸੀਗਾ ਉਹ ਬਹੁਤ ਪਤਲਾ ਲੱਗਦਾ ਸੀਗਾ ਅਤੇ ਉਹਦੇ ਵਿੱਚ ਗੁਡਾਈ ਹੁੰਦੀ ਸੀਗੀ ਜੀ। ਮੇਰੇ ਆਪਦੇ ਡੈਡੀ ਦੱਸਦੇ ਆ ਕਿ ਸਾਡੇ ਦਾਦਾ ਜੀ ਹੁਣੀ 4 ਏਕੜ ਤੱਕ ਕਮਾਦ ਨੂੰ ਗਰਮੀਆਂ ਦੇ ਮਹੀਨਿਆਂ ਦੇ ਵਿੱਚ ਗੁਡਾਈ ਕਰਕੇ ਉਹਦੇ ਵਿੱਚ ਨਮੀ ਬਰਕਰਾਰ ਰੱਖਦੇ ਸੀਗੇ ਜੀ। ਗੁਡਾਈ ਕਰਕੇ ਜ਼ਮੀਨ ਬਰੀਕ ਕਰ ਦਿੰਦੇ ਸੀਗੇ, ਉਹਦੇ ਵਿੱਚ ਮੋਇਸਚਰ ਫਿਰ ਜ਼ਮੀਨ ਆਪਣੇ ਆਪ ਹੀ ਸਾਂਭ ਲੈਂਦੀ ਸੀਗੀ। ਜਦੋਂ ਹੁਣ ਮੋਟੀ ਪਰਤਾਂ ਦੀ ਆ ਪਾਣੀ ਦੀ ਫਲੱਡ ਇਰੀਗੇਸ਼ਨ ਹੁੰਦੀ ਉਹਦੇ ਨਾਲ ਜਿਹੜੀ ਜ਼ਮੀਨ ਆ ਉਹ ਸਖਤ ਹੋ ਜਾਂਦੀ ਹੈ, ਜ਼ਿਆਦਾ ਪਾਣੀਆਂ ਦੀ ਲੋੜ ਪੈਂਦੀ ਹੈ। ਸੋ ਇੱਕ ਬੀਜ ਆ ਗਿਆ ਫਿਰ ਉਹ ਜਿਹੜੀ ਫਲੱਡ ਇਰੀਗੇਸ਼ਨ ਦੀ ਇੱਕ ਤਕਨੀਕ ਗੜਬੜ ਆ ਗਈ ਜੀ। ਅਤੇ ਤੀਜਾ ਇਹ ਆ ਵੀ ਇੱਕ ਜਿਹੜਾ ਸਭ ਤੋਂ ਜ਼ਿਆਦਾ ਫਿਰ ਸਮੱਸਿਆ ਹੋਈ ਉਹ ਇਹ ਹੈ ਕਿ ਪੋਲੀਟੀਕਲ ਰੀਜ਼ਨਸ ਦੇ ਕਰਕੇ ਜਿਹੜਾ ਸਾਨੂੰ ਇੰਡੀਅਨ ਸਟੇਟ ਦੀਆਂ ਰਿਕੁਆਇਰਮੈਂਟ ਕਰਕੇ ਜਾਂ ਇੰਟਰਨੈਸ਼ਨਲ ਪੋਲੀਟਿਕਸ ਕਰਕੇ ਪੋਲੀਟੀਕਲ ਇਕਾਨਮੀ ਕਰਕੇ ਇੱਥੇ ਕਰੋਪ ਪੈਟਰਨ ਬਦਲਣਾ ਪਿਆ। ਠੀਕ ਹੈ। ਉਹ ਕਰੋਪ ਪੈਟਰਨ ਕਰਕੇ ਇੱਥੇ ਝੋਨਾ ਜਿਹੜਾ 68 ਦੇ ਵਿੱਚ ਸਿਰਫ 7% ਜ਼ਮੀਨ 'ਤੇ ਸੀਗਾ, ਯਾਨੀ ਕਿ 7,88 ਲੱਖ ਏਕੜ ਦੇ ਉੱਤੇ ਸਿਰਫ ਝੋਨੇ ਦੀ ਕਾਸ਼ਤ ਸੀਗੀ। ਉਹਦੇ ਵਿੱਚ ਵੀ ਪੰਜਾਬ ਦੀਆਂ ਵਿਰਾਸਤੀ ਜਿਹੜੀਆਂ ਕਿਸਮਾਂ ਸੀਗੀਆਂ ਬਾਸਮਤੀ ਵਗੈਰਾ ਦੀ ਸੀਗੀ। ਅਤੇ ਹੁਣ 2020 ਦੇ ਵਿੱਚ ਆ ਕੇ ਪੰਜਾਬ ਦੇ ਵਿੱਚ 70 ਲੱਖ ਦੇ ਆਸ ਪਾਸ ਏਕੜ ਦੇ ਵਿੱਚ ਝੋਨੇ ਦੀ ਕਾਸ਼ਤ ਹੋ ਰਹੀ ਹੈ। ਅਤੇ ਤੀਜਾ ਇਹ ਆ ਕਿ ਉਹ ਪੋਲੀਟੀਕਲ ਨੀਡਸ ਦੇ ਕਰਕੇ ਜਿਹੜਾ ਕਰੋਪ ਪੈਟਰਨ ਬਦਲਿਆ ਉਹਦੇ ਕਰਕੇ ਜਿਹੜੀ ਆ ਪਾਣੀ ਦੀ ਜ਼ਮੀਨ ਦੋਸ ਪਾਣੀ ਦੀ ਵਰਤੋਂ ਵੱਧ ਗਈ ਜੀ। ਅਤੇ ਜਿਹੜਾ ਉਸ ਤੋਂ ਉੱਤੇ ਇਹ ਹੋਇਆ ਕਿ ਪੰਜਾਬ ਦੇ ਦਰਿਆਈ ਪਾਣੀ ਸੀਗੇ ਉਹ ਗੈਰ ਰਿਪੇਰੀਅਨ ਸਿਧਾਂਤ ਦੇ ਆਧਾਰ 'ਤੇ ਵੰਡੇ ਗਏ ਆ। ਹਾਲਾਂਕਿ ਜਿਹੜਾ ਰਿਪੇਰੀਅਨ ਸਿਧਾਂਤ ਹੈਗਾ ਉਹ ਕਹਿੰਦਾ ਕਿ ਜਿਹੜਾ ਦਰਿਆਈ ਪਾਣੀ ਆ ਉਹ ਅਲੋਂਗ ਦਾ ਰਿਵਰ ਉਹਦੀ ਵਰਤੋਂ ਹੋਣੀ ਚਾਹੀਦੀ। ਠੀਕ ਹੈ। ਇਹ ਦਰਿਆਵਾਂ ਪੰਜਾਬ ਦੇ ਬੇਸਨ ਤੋਂ ਬਾਹਰ ਜਾ ਕੇ ਜਿਹੜਾ ਪਾਣੀ ਲੈ ਕੇ ਗਏ, ਇੱਕ ਉਹ ਵਜ੍ਹਾ ਕਿ ਸਾਨੂੰ ਜਿਹੜਾ ਸੌਖਾ ਪਾਣੀ ਦਾ ਇੱਕ ਇਰੀਗੇਸ਼ਨ ਦਾ ਤਰੀਕਾ ਸੀਗਾ ਉਹਦੀ ਬਜਾਏ ਅਨਨੈਚੁਰਲ ਜਿਹੜਾ ਤਰੀਕਾ ਹੈਗਾ ਟਿਊਬਵੈਲਸ ਰਾਹੀਂ ਸਮਰਸੀਬਲ ਰਾਹੀਂ ਲੈ ਕੇ ਆਉਣ ਦਾ ਸਾਡੇ 'ਤੇ ਫੋਰਸ ਕੀਤਾ ਗਿਆ, ਇੱਕ ਉਹ ਵੀ ਵਜ੍ਹਾ। ਸੋ ਇਹਦੀਆਂ ਬਹੁਤ ਸਾਰੀਆਂ ਵਜ੍ਹਾ ਹੈ। ਨਹੀਂ ਪਰ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਕਰੈਕਟ ਕਰੀਏ ਕਿ ਜੇ ਮੰਨ ਲਓ ਇਹ ਚੀਜ਼ ਜੇ ਦਰਿਆਈ ਪਾਣੀ ਫਰ ਟਾਈਮ ਬੀਂਗ ਵਾਪਸ ਵੀ ਆ ਜਾਣ ਪ੍ਰਜ਼ਿਊਮ ਕਰਕੇ ਚੱਲੀਏ
तो जो पैटर्न है जिन्हों तुसी जो हवाला दिता ये पैटर्न तो अपने आप फिर भी फॉल्टी है नहीं पैटर्न तो फॉल्टी तो मैं तो मानता तो जी असल प्रॉब्लम शुरू हुई हुई है वह जी सा पहुँच सी एग्रीकल्चर के प्रति वो जदों तो ब्रिटिश के आने के नाल उन्होंने बदलनी शुरू की उतों हुई ठीक है ठीक है तो जे जदों तो असी अपनी विरासती पहुँच है जिदा आधार गुरमत सी वो बजाय असी हुण पहुँच मनमत ते आधारित कर लिए जिन्हों असी प्रॉफिट के रूप के विच देखते हैं तो उहदा जिहड़ा जिन्ना भी सारा पोलिटिकल स्ट्रक्चर हैगा उस पहुँच के राही सानू लालच भी दिंदा ठीक है ते साडे नाल धक्का भी करदा आपां देखदे आं कि जदों ये किसान अंदोलन भी चलदा आपां उत्थे भी देखिया कि जिहड़ा पंजाब ते हरियाणे का किसान है वो देश के होरना सूबियां के किसानां नालों आर्थिक तौर पर समृद्ध है ते वो इहदे विच बहुत सारे कारण दिखे जांदे ने तां जदों तुसीं ये गल कह रहे हो कि आपां जदों आपां विरासती चीज़ नूं छड्ड के मुनाफा ते बेस्ड खेती कर ली पर उहदे विच ये सीगा भी जिहड़ियां आर्थिक लोड़ां ने पंजाब दी किसानी दीआं जां जिहड़े लोक खेती धंधे च लगे हुए ने ते उन्हां दीआं आर्थिक लोड़ां फिर वो जो ट्रेडिशनल मॉडल है उस दे विच वो आर्थिक लोड़ां पूरियां हो सकदियां सी जां हुंदियां सी जां जिहड़ा ये आर्गूमेंट है कि घट्टो घट उसने पंजाब दे किसान नूं समृद्ध कीता ये कित्थे को खड़दा देखो मैं ये गल कहूँगा कि ये जिहड़ा मॉडल दे नाल साडी पहुँच बदली गई है कि तुसीं इहनूं एक कुदरत दी देण दी बजाय एक मुनाफा लैण वाली चीज़ के तौर पर समझना जी वो मुड़ के वो मैंटैलिटी स्टेट ने लगातार उन्हों बढ़ावा दिता तो उहदा नतीजा ये निकलिया कि असी होर प्रॉफिट लैण के चक्कर दे विच जिहड़े पै गए तो उहदे विच जिन्नियां साडियां एस्पिरेशन बढ़ गई पदार्थ दियाँ वो एक्चुअली इस एग्रीकल्चर मॉडल के राही भी पूरियां नहीं कीतियां जा सकदियां हुण इहदा हल की हो सकता मतलब कि ये सारा क्राइसिस साडे सामने है तो तुसीं फिर इहदा हल की तजवीज़ दिओ मान लो छोटे छोटे जिवें बेबी स्टैप्स लैणे होण नहीं देखो एक हल जिस तरीके का हुण लोकां दा सुभाव बन गया है जी हुण लोकां दा सुभाव पिछले 200 साल तो 150 साल तो यह बन गया है कि तुसीं हरेक उम्मीद सरकार तो रखनी जी हालांकि सिखां दे विच जां महाराज ने आपां नूं इह नहीं कहा सीगा ठीक है कि जे सरकार दा फर्ज बनदा उह करे बट जे सरकार बेईमानी करके जां इंटेंशनली जां अपनी असमर्था करके लोकां नूं न्याय नहीं दे सकदी तो महाराज ने फिर सानूं स्वै निर्भर बनाया है कि असीं आप उहदे हल कढ़ीए जी लोकां दे हिसाब दे नाल चलदे डिस्कोर्स दे हिसाब दे नाल जां जो चलदा प्रबंध है उहदे विच तां उस हिसाब नाल तां असीं इह कहांगे कि टोटल हल तां पोलिटिकली इहदे निकलणे मान बिल्कुल ठीक है पर जे आपां सिक्खी नुक्ते तों देखीए तां इहदे अंशक हल जी असीं अपने आप कम्यूनिटी लैवल ते कढ सकदे हां जी मैं इह कहूँगा कि जिहड़ा साडा NRI तबका जिहड़े साडे पंजाबी प्रवासी पंजाबी खास करके प्रवासी पंजाबी 30 लाख गिण मन्ने जांदे आ बाहर तो एक प्रवासी पंजाबी एक एकड़ नूं भी झोना मुक्त करे जां झोने दी जिहड़ी चल रही तकनीक है उहनूं खत्म करा दे एक खेत ही अडोप्ट कर लै तो पंजाब दे विच 30 लाख एकड़ झोने तों मुक्त हुंदा इहदे लई किसी पोलिटिकल एजिटेशन की लोड़ नहीं किसी पोलिटिकल इंटरवेंशन की लोड़ नहीं किसी पोलिटिकल स्ट्रगल किसी चीज़ की लोड़ नहीं सिर्फ अपनी बिरती बदलन की लोड़ है कि असी इन्ना टाइम पंजाब की इस मिट्टी पानी का साढ़े उत्ते कर्ज है हुण असी वो कर्ज मोड़ना जी तो उहदे बड़े तरीके हैगे आप बहुत सारे लोग पुछते ना जो आप झोना नहीं बीजांगे तो फिर उत्थे क्या होगा मैं कहना कि पंजाब नूं बचाण दे लई इत्थे जंगल चाहिए 30% जी पंजाब दे जेडे विच जे तुसी डाटा देखो उदां तां चलो 6-7% जंगल है पर वो 6-7% पंजाब दीआं 5-6 तहसीलां च ही है जिहड़ियां पहाड़ दे नाल नाल हिमाचल दे नाल जिहड़ा दूजा पंजाब हैगा सारा मेनलैंड उत्थे तां 1% भी जंगल हन तो पहली गल दे आ कि पंजाब दे विच घट्टो घट तुसी 10-15% तां तुहानूं जमीन रुखां दे रकबे हेठ लैणी पैणी जी तो उहदे लई इह कीता जा सकदा हरेक NRI आपदा 10वां हिस्सा दसवंध कढ लए 10वें हिस्से दे पंजाब दे जिहड़े विरासती रुख है मतलब टाली आ किक्कर है अंब है बोहड़ है पिप्पल है तुण है किन्ने होर विरासती रुख है जिन्हां दी असीं फेसबुक ते पोस्टां पा के कहिंदे रहिंदे कि पंजाब च आ हुंदा सीगा ओह हुंदा सीगा ओह पोस्टां पाण दे नाल तां रिवाइव हो नहीं जाणा बिल्कुल ठीक
ਉਹਦੇ ਸਾਨੂੰ ਐਫਰਟ ਕਰਨਾ ਪੈਣਾ। ਇਹ ਮੈਂ ਮੰਨਦਾ ਕਿ ਪੰਜਾਬ ਦੇ ਜਿਹੜੇ ਕਿਸਾਨ ਹੈ ਜਿਹੜੇ ਖੇਤੀ 'ਤੇ ਨਿਰਭਰ ਹੈ ਉਹਨਾਂ ਦੇ ਲਈ ਇਹ ਆਰਥਿਕ ਤੌਰ ਦੇ ਉੱਤੇ ਨਹੀਂ ਸੰਭਵ ਜੀ, ਪਰ ਜਿਹੜਾ ਪ੍ਰਵਾਸੀ ਪੰਜਾਬੀ ਆ ਉਹ ਬਿਲਕੁਲ ਸਮਰੱਥ ਹੈ। ਉਹ ਇੱਕ ਏਕੜ ਜ਼ਮੀਨ ਵੀ ਇਹ ਤਹੀਆ ਕਰ ਲੈ ਕੇ ਮੈਂ ਝੋਨੇ ਤੋਂ ਮੁਕਤ ਕਰਕੇ ਉਹ 'ਚ ਵਿਰਾਸਤੀ ਰੁੱਖ ਲਵਾਉਣੇ ਆ। ਵਿਰਾਸਤੀ ਰੁੱਖ ਲਾਉਣਾ ਇੱਕ ਆਪਸ਼ਨ ਹੈ, ਉਹ ਨਹੀਂ ਲਾਉਣੇ, ਉਹ ਬਣ ਖੇਤੀ ਕੀਤੀ ਜਾ ਸਕਦੀ ਆ ਜਿਹੜੀ 5 ਜਾਂ 7 ਸਾਲ ਬਾਅਦ ਆਪਾਂ ਵੱਢ ਸਕਦੇ ਹਾਂ। ਬਣ ਖੇਤੀ ਤੋਂ ਬਿਨਾਂ ਅਸੀਂ ਉਹ ਫਸਲਾਂ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਫਸਲਾਂ ਸੀਗੀਆਂ, ਸਾਉਣੀ ਦੀਆਂ ਜਿੱਦਾਂ ਮੱਕੀ ਸੀਗੀ, ਜਵਾਰ ਸੀਗੀ, ਬਾਜਰਾ ਸੀਗਾ, ਕੋਧਰਾ ਸੀਗਾ, ਰਾਗੀ ਸੀਗੀ, ਹੋਰ ਬੜੇ ਮਿਲਟ ਸੀਗੇ ਜਿਹੜੇ ਪੰਜਾਬ ਸੀਗੇ, ਉਹ ਤੁਸੀਂ ਬੀਜ ਸਕਦੇ ਹਾਂ। ਜਾਂ ਮਤਲਬ ਐਟਲੀਸਟ ਇੰਨਾ ਤਾਂ ਕਰੇ ਸਕਦੇ ਹਾਂ ਕਿ ਝੋਨੇ ਦੀ ਜਿਹੜੀ ਕੱਦੂ ਵਾਲੀ ਤਕਨੀਕ ਹੈ ਉਹਦੀ ਜਗ੍ਹਾ ਜਿਹੜੀਆਂ ਉਹਦੀ ਅਲਟਰਨੇਟਿਵ ਵੱਟਾਂ ਵਾਲੀ ਤਕਨੀਕ ਹੈ ਜਾਂ ਹੋਰ ਤਕਨੀਕ ਘੱਟ ਪਾਣੀ ਵਾਲੀ, ਉਹ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਸੋ ਆਲਟਰਨੇਟਿਵ ਬੜੇ ਆ, ਆਪਣੇ ਮਨ ਨੂੰ ਆਪਣੀ ਬਿਰਤੀ ਨੂੰ ਸਹੀ ਕਰਨ ਦੀ ਲੋੜ, ਇੱਛਾ ਸ਼ਕਤੀ ਨੂੰ। ਮੇਰਾ ਲਾਸਟ ਸਵਾਲ ਹੈ ਕਿ ਜਦੋਂ ਆਪਾਂ ਇਹ ਦੇਖਦੇ ਹਾਂ, ਤੁਸੀਂ ਇਕੋਲੋਜੀ ਦਾ ਮਸਲਾ ਆਪਾਂ ਛੇੜਦੇ ਹਾਂ ਤਾਂ ਜੀਵ ਜੰਤੂ ਵੀ ਜੁੜੇ ਹੁੰਦੇ ਨੇ ਨਾਲ, ਤਾਂ ਤੁਸੀਂ ਕੀ ਸਮਝਦੇ ਹੋ ਐਗਜ਼ਿਸਟਿੰਗ ਮਾਡਲ ਦੇ ਵਿੱਚ, ਜੇ ਆਪਾਂ ਘੱਟੋ ਘੱਟ ਜਿਵੇਂ ਆਪਾਂ ਪਹਿਲਾਂ ਦੇਖਿਆ ਕਿ ਜਦੋਂ ਖੇਤੀ ਕੀਤੀ ਜਾਂਦੀ ਸੀ ਤਾਂ ਕਈ 1 ਸਾਲ ਬਾਅਦ ਜਾਂ 6 ਮਹੀਨੇ ਬਾਅਦ ਕੁਛ ਜਿਹੜੀ ਜ਼ਮੀਨ ਸੀ ਉਹਨੂੰ ਖਾਲੀ ਛੱਡ ਦਿੱਤਾ ਜਾਂਦਾ ਸੀ, ਅਤੇ ਉਹਦੇ ਵਿੱਚ ਜਿਹੜੇ ਜੀਵ ਜੰਤੂਆਂ ਦਾ ਮਸਲਾ ਹੈ ਇਹ ਲਗਾਤਾਰ ਕਲਟੀਵੇਸ਼ਨ ਹੋਣ ਨਾਲ, ਤਾਂ ਤੁਸੀਂ ਜੀਵ ਜੰਤੂਆਂ ਦੇ ਐਂਗਲ ਨੂੰ ਪੰਜਾਬ ਦੀ ਇਕੋਲੋਜੀ ਦੇ ਐਂਗਲ ਤੋਂ ਅਤੇ ਕਲਟੀਵੇਸ਼ਨ ਦੇ ਐਂਗਲ 'ਚੋਂ ਕਿੱਦਾਂ ਸਮਝਦੇ ਹੋ? ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੀ ਤੁਸੀਂ ਗੁਰਮਤ ਦੇ ਨਜ਼ਰੀਏ ਤੋਂ ਦੇਖਣੀ ਤਾਂ ਸਾਡਾ ਆਈਡੀਆ ਸਰਬੱਤ ਦੇ ਭਲੇ ਦਾ ਜੀ, ਬੈਸਟ ਦੇ ਵਿੱਚ ਸਰਬੱਤ ਦੇ ਭਲੇ ਦਾ ਮਤਲਬ ਹੈਗਾ ਕਿ ਸਾਰੇ ਮਨੁੱਖਾਂ ਦੇ ਭਲੇ ਦਾ ਜੀ। ਸਾਡੇ ਵਿੱਚ ਸਰਬੱਤ ਕੁਦਰਤ ਦੀ ਹਰੇਕ ਹੋਂਦ ਆਉਂਦੀ ਜੀ, ਉਹਦੇ ਵਿੱਚ ਫਸਲਾਂ ਵੀ ਆ, ਉਹਦੇ ਵਿੱਚ ਦਰੱਖਤ ਵੀ ਆ, ਉਹਦੇ ਵਿੱਚ ਪਸ਼ੂ ਵੀ ਆ, ਉਹ 'ਚ ਪੰਛੀ ਵੀ, ਉਹ 'ਚ ਸੂਖਮ ਜੀਵ ਵੀ ਜੀ। ਖੇਤੀ ਨਾਲ ਇਹਨਾਂ 5 ਚੀਜ਼ਾਂ ਦੀ ਸਾਂਝ ਹੁੰਦੀ ਹੈ। ਤੋ ਜੇ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤਾਂ ਨਿਸ਼ਚਿਤ ਰੂਪ ਦੇ ਵਿੱਚ ਜਿਹੜਾ ਇਹ ਪ੍ਰਚਲਿਤ ਐਗਰੀਕਲਚਰ ਮਾਡਲ ਹੈ ਇਹ ਛੱਡ ਕੇ ਸਾਨੂੰ ਆਪਣਾ ਜਿਹੜਾ ਵਿਰਾਸਤੀ ਮਾਡਲ ਸੀਗਾ, ਜਿਹੜਾ ਸਰਬੱਤ ਦੇ ਭਲੇ ਦਾ ਮਾਡਲ ਸੀਗਾ, ਉਹ 'ਚ ਆਉਣਾ ਪੈਣਾ, ਤਾਂ ਕਿ ਪੂਰੀ ਕੁਦਰਤ ਦੀ ਇਹ ਜਿੰਨੀ ਵੀ ਜੀਵੰਤ ਹੋਂਦ ਹੈ ਉਹਦਾ ਆਪਸ 'ਚ ਬੈਲੈਂਸ ਬਣਿਆ ਰਹੇ ਜੀ। ਉਹ ਬੈਲੈਂਸ ਬਣਾਉਣ ਦੇ ਲਈ ਨਿਸ਼ਚਿਤ ਰੂਪ ਦੇ ਵਿੱਚ ਹੀ ਜੇ ਉਹ ਬੈਲੈਂਸ ਬਣਾ ਲਓਗੇ ਤਾਂ ਪਾਣੀ ਵੀ, ਮਿੱਟੀ ਵੀ, ਹਵਾ ਵੀ, ਸਾਰੀਆਂ ਦਾ ਆਪਣੇ ਆਪ ਹੀ ਬੈਲੈਂਸ ਸਹੀ ਬੈਠ ਜਾਂਦਾ ਜੀ। ਧੰਨਵਾਦ ਬਹੁਤ ਬਹੁਤ। ਇਹ ਸਨ ਭਾਈ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਇੱਕ ਨਵੀਂ ਜਿਹੜੀ ਤਜਵੀਜ਼ ਦੇ ਰਹੇ ਨੇ ਪੰਜਾਬ ਦੇ, ਖਾਸ ਤੌਰ 'ਤੇ ਜਿਹੜੇ NRI ਨੇ ਜਿਹੜੇ ਪੰਜਾਬ 'ਚੋਂ ਗਏ ਹੋਏ ਨੇ, ਕਿ ਘੱਟੋ ਘੱਟ ਆਪਣੀ ਜਿਹੜੀ ਜ਼ਮੀਨ ਉਹਨਾਂ ਦੀ ਵਾਹੀਯੋਗ ਜਿਹੜੀ ਉਹ ਠੇਕੇ 'ਤੇ ਦਿੰਦੇ ਨੇ ਉਹਦੇ ਵਿੱਚੋਂ 1 ਏਕੜ ਜਿਹੜਾ ਹੈਗਾ ਆ ਘੱਟੋ ਘੱਟ ਉਸ ਨੂੰ ਜਿਹੜੀ ਝੋਨੇ ਦੀ ਖੇਤੀ ਹੈ ਉਹਦੇ 'ਚੋਂ ਬਾਹਰ ਕੱਢ ਕੇ ਉਸ ਦੇ ਉੱਤੇ ਕੋਈ ਵੀ ਬਦਲਵੀਂ ਜਿਹੜੇ ਵਿਰਾਸਤੀ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨਾਂ ਦੀ ਖੇਤੀ ਕੀਤੀ ਜਾਵੇ, ਜਾਂ ਜਿਹੜੇ ਵਿਰਾਸਤੀ ਪੰਜਾਬ ਦੇ ਰੁੱਖ ਨੇ ਉਹਨਾਂ ਨੂੰ ਲਗਾਇਆ ਜਾਵੇ, ਜਾਂ ਘੱਟੋ ਘੱਟ ਉਹ ਤਕਨੀਕਾਂ ਜ਼ਰੂਰ ਵਰਤੀਆਂ ਜਾਣ ਝੋਨਾ ਲਾਉਣ ਦੀਆਂ ਵੀ, ਜਿਹਦੇ 'ਚ ਪਾਣੀ ਦੀ ਜਿਹੜੀ ਵਰਤੋਂ ਹੈ ਜਿਹੜੀ ਵਰਤੋਂ ਹੈ ਜਿਹੜੀ ਉਹ ਘੱਟ ਹੋਵੇ। ਤੋ ਇਸ ਕਿਸਮ ਦੀਆਂ ਇਹਨਾਂ ਦੀਆਂ ਪਹਿਲਕਦਮੀਆਂ ਨੇ, ਇਹਨਾਂ ਦੀਆਂ ਤਜਵੀਜ਼ਾਂ ਨੇ, ਤਾਂ ਜਿਸ ਕਿਸਮ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਦੇ ਸੰਕਟ ਨੂੰ ਇਹਨਾਂ ਨੇ ਬਿਆਨਿਆ, ਇਕੋਲੋਜੀ ਦੇ ਸੰਕਟ ਨੂੰ ਬਿਆਨਿਆ, ਅਤੇ ਇਹਨਾਂ ਨੇ ਆਖਿਆ ਕਿ ਜਿਹੜਾ ਪੂੰਜੀਵਾਦੀ ਜਿਹੜਾ ਮਾਡਲ ਹੈ ਉਹਨੇ ਬੇਸਿਕ ਤੌਰ 'ਤੇ ਜਿਹੜੀ ਬਿਰਤੀ ਸੀਗੀ ਸਾਡੀ ਖੇਤੀ ਪ੍ਰਤੀ, ਜਿਸ ਤਰ੍ਹਾਂ ਅਸੀਂ ਖੇਤੀ ਨੂੰ ਸਮਝਦੇ ਸੀ, ਉਸ ਮਾਡਲ 'ਤੇ ਸੱਟ ਮਾਰੀ ਹੈ, ਅਤੇ ਵਾਪਸ ਸਾਨੂੰ ਉੱਥੇ ਰਿਵਰਸ ਹੋ ਕੇ ਜਾਣਾ ਪੈਣਾ। ਇਹੀ ਇੱਕ ਬੁਨਿਆਦੀ ਜਿਹੜਾ ਨੁਕਤਾ ਹੈ ਜਿਹਦੇ ਕਰਕੇ ਸਾਰੀ ਜਿਹੜੀ ਡਿਰੇਲਮੈਂਟ ਹੈ ਪਿਛਲੇ 4-5 ਦਹਾਕਿਆਂ ਦੀ ਜਿੱਥੋਂ ਕਹਾਣੀ ਇੱਥੇ ਤੱਕ ਪਹੁੰਚੀ ਹੈ, ਤਾਂ ਬੈਕ ਟੂ ਬੇਸਿਕਸ ਵਾਲੀ ਗੱਲ ਹੈਗੀ ਆ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਪਹਿਲਕਦਮੀ ਹੈ ਇਹਨੂੰ ਹੋਰ ਬੂਰ ਪਏਗਾ। ਪੰਜਾਬ ਤੋਂ ਜਿਹੜਾ 30 ਲੱਖ ਦੇ ਲਗਭਗ NRI ਪਰਿਵਾਰ ਹੈ ਜਿਹੜਾ ਬਹੁਤਾ ਕਿਸਾਨੀ ਨਾਲ ਜੁੜਿਆ ਹੋਇਆ, ਉਹ ਇਹਨਾਂ ਦੀਆਂ ਜਿਹੜੀਆਂ ਤਜਵੀਜ਼ਾਂ ਨੇ, ਇਹਨਾਂ ਦੀਆਂ ਜਿਹੜੇ ਉਪਰਾਲੇ ਨੇ, ਉਹਨਾਂ ਦੇ ਉੱਤੇ ਫੁੱਲ ਚੜਾਏਗਾ, ਅਸੀਂ ਉਮੀਦ ਕਰਦੇ ਹਾਂ। ਬਾਕੀ ਅਸੀਂ ਇਹ ਜ਼ਰੂਰ ਮੰਨਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਲਗਾਤਾਰ ਇਹਨਾਂ ਦੇ ਛੋਟੇ ਛੋਟੇ ਕਦਮ ਜਿਹੜੇ ਨੇ ਉਹ ਚੁੱਕੇ ਜਾਣੇ ਚਾਹੀਦੇ ਨੇ, ਇਹੀ ਇੱਕ ਵੱਡੀ ਤਬਦੀਲੀ ਦੇ ਵੱਲ ਇਸ਼ਾਰਾ ਹੋਣਗੇ। ਕੱਲ੍ਹ ਨੂੰ ਕੋਈ ਰਾਜਨੀਤਿਕ ਤਬਦੀਲੀ ਵੀ ਆਉਂਦੀ ਹੈ, ਪਰ ਜਿਹੜੀ ਸੈਲਫ ਰਿਲਾਇੰਟ ਹੋਣ ਦੀ ਜਿਹੜੀ ਸੈਲਫ ਰਿਲਾਇੰਟ ਕਿਸੇ ਵੀ ਦੇਸ਼ ਦੀ ਜਾਂ ਕਿਸੇ ਪਿੰਡ ਦੀ ਸੈਲਫ ਰਿਲਾਇੰਟ ਇਕੋਨਮੀ ਦੀ ਪਹਿਲਾਂ ਆਪਾਂ ਗੱਲ ਬਹੁਤ ਕਰਦੇ ਰਹੇ ਹਾਂ, ਤਾਂ ਸੈਲਫ ਰਿਲਾਇੰਟ ਹੋਣ ਦਾ ਇਹਨਾਂ ਨੇ ਕਿਹਾ ਕਿ ਸਿੱਖੀ ਦੇ ਵਿੱਚ ਕੋਨਸੈਪਟ ਹੈ ਕਿ ਅਸੀਂ ਸਟੇਟ ਵੱਲ ਨਹੀਂ ਤੱਕਣਾ, ਅਸੀਂ ਸੈਲਫ ਸਵੈ ਨਿਰਭਰ ਹੋਣ ਵਾਲੇ ਪਾਸੇ ਨੂੰ ਜਾਣਾ। ਤੋ ਇਹ ਸਾਰੀਆਂ ਗੱਲਾਂ ਨੇ, ਹਾਲੇ ਇਹਨਾਂ ਦੀਆਂ ਪਹਿਲਕਦਮੀਆਂ ਨੇ, ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹਨਾਂ ਸਾਰੀਆਂ ਪਹਿਲਕਦਮੀਆਂ ਨੂੰ ਬੂਰ ਪਏਗਾ ਅਤੇ ਪੰਜਾਬ ਜਿਹੜੇ ਸੰਕਟ ਦੇ ਦਹਾਨੇ 'ਤੇ ਖੜ੍ਹਾ ਹੈ, ਅਤੇ ਘੱਟੋ ਘੱਟ ਉਸ ਤੋਂ ਜਿਹੜੀ ਹੁਣ ਅੱਗੇ ਦੀ ਸਥਿਤੀ ਹੈ ਉਹ ਸੁਧਾਰ ਵਾਲੇ ਪਾਸੇ ਨੂੰ ਜਾਏਗੀ। ਧੰਨਵਾਦ।